ਫੀਲ ਕਰਦਾ ਕਤੂਰਾ ਅੱਜ ਕਤੂਰਾ ਮੈਨੂੰ ਫੀਲ ਵੀ ਕਰਦਾ। ਅਸਲੀ ਕਤੂਰਾ ਪਤਾ ਕਦੋਂ ਚੱਕਦਾ ਜਦ ਤੈਨੂੰ ਕੋਲ ਆ ਜੇ ਨਾ ਕਤੂਰਾ ਉਦੋਂ ਚੱਕਦਾ ਵਾ ਉਦੋਂ ਆਪਣੀ ਕਾਲ ਆ ਗਈ ਆ ਹਾਂ ਕਤੂਰਾ ਨਾ ਕਤੂਰਾ ਇਹਨੂੰ ਕਹਿ ਫੀਲ ਕਰ ਹੁਣ ਕੁੱਤੀ ਦੇ ਬੱਚਿਆ ਫੀਲ ਕਰ ਅੱਜ। 1 ਮਿੰਟ ਮੈਂ ਰੂਮ ਤੋਂ ਬਾਹਰ ਨਿਕਲ ਉਹ ਕਿਸੇ ਰੰਡੇ ਮਾਂ ਦੇ ਬੱਚਿਆ ਕਿਹੜੀ ਜਾਨਾ ਹੋਈਆਂ ਨੇ ਭੈਣ ਨੂੰ ਲੰਨ ਲੈਣੇ ਆ ਆਵਾਜ਼ਾਂ ਕੱਢ ਮੈਂ ਤੇਰੀ ਮਾਂ ਦੇ ਨਾਲ ਲਾਈਫ ਦੇ ਨਾਲ ਕਾਰੀਆਂ ਕਰਨੀਆਂ ਨੇ ਭੈਣ ਦੀ ਫੁੱਦੂ ਜਵਿਆ ਉਹ ਮੈਂ ਮਿੱਠਾ ਮਿੱਠਾ ਕਰਕੇ ਤੇਰੀ ਭੈਣ ਦੇ ਫੁੱਦੇ ਚ ਲੁੱਲੇ ਮਾਰਾਂ ਉਹ ਮੈਂ ਮਿੱਠਾ ਮਿੱਠਾ ਕਰਕੇ ਤੇਰੀ ਭੈਣ ਦੇ ਫੁੱਦੇ ਚ ਲੁੱਲੇ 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 ਮਾਰਾਂ ਭੈਣ ਨੂੰ ਲੰਨ ਲੈਣੇ ਆ ਉਹ ਮੈਂ ਠੰਡਾ ਠੰਡਾ ਕਰਕੇ ਤੇਰੀ ਭੈਣ ਦਾ ਫੁੱਦਾ ਕੁੱਟਾਂ ਉਹ ਕਿਸੇ ਰੰਡੀ ਮਾਂ ਦਾ ਬੱਚਿਆ ਮੂੰਹ ਖੋਲ ਉਹ ਕਿਸੇ ਉਹਦੀ ਰੰਦੇ ਆ ਬੱਚਿਆ ਮੂੰਹ ਖੋਲ ਉਹ ਭੈਣ ਨੂੰ ਲੰਨ ਲੈਣੇ ਆ ਹੁਕਮ ਤੇਰੀ ਮਾਂ ਦੇ ਮੂੰਹ ਤੇ ਲੁੱਲੇ ਮਾਰਾਂ ਉਹ ਭੈਣ ਦੀ ਫੁੱਦੂ ਜਵਿਆ ਉਹ ਭੈਣ ਨੂੰ ਲੰਨ ਲੈਣਾ ਦੇਖੋ ਖਲ ਪਾ ਉਹ ਪਿਓ ਨੂੰ ਵੇਖ ਕੇ ਟਟਾ ਕਲ ਪਾ ਉਹ ਭੈਣ ਤੇਰੀ ਭੈਣ ਦਾ ਫੁੱਦਾ ਪਾੜ ਦੇ ਨਾ ਭੈਣ ਨੂੰ ਲੰਨ ਲੈਣਿਆ ਚੱਲ ਆਵਾਜ਼ਾਂ ਕੱਢ ਭੈਣ ਦੀ ਫੁੱਦੀ ਜਾਵਿਆ ਇੰਨੀ ਦੇਰ ਨਾਲ ਮੈਂ ਪਿਆਰ ਸਿਆਲ ਨਾਲ ਚੁੱਕ ਰਿਹਾ ਸੀ ਮੈਂ ਰੂਮ ਦੇ ਵਿੱਚ ਸੀਗਾ ਹੁਣ ਮੈਂ ਰੂਮ ਦੇ ਵਿੱਚੋਂ ਪਾਰ ਨਿਕਲਿਆ ਹੁਣ ਤੇਰੀ ਭੈਣ ਦੇ ਨਾਲ ਲੱਛ ਦੀ ਨਾਲ ਕਾਰੀਆਂ ਹੋਣੀਆਂ ਨੇ ਭੈਣ ਦੀ ਫੁੱਦੀ ਜਾਵਿਆ ਉਹ ਇਹਦੀ ਮੂਵੀ ਬਣਾਓ ਭੈਣ ਨੂੰ ਲੰਨ ਲੈਣੇ ਦੀ ਉਹ ਭੈਣ ਦੀ ਫੁੱਦੀ ਜਾਵਿਆ ਹੁਣ ਤੂੰ ਕਾਲ ਕੱਢ ਕੇ ਨਾ ਨਸੀ ਤੂੰ ਕਾਲ ਕੱਢ ਕੇ ਨਸਿਆ ਮੈਂ ਤੇਰੀ ਭੈਣ ਦਾ ਫੁੱਦਾ ਪਾੜ ਦੇ ਨਾ ਭੈਣ ਨੂੰ ਲੰਨ ਲੈਣਿਆ ਆਵਾਜ਼ਾਂ ਕੱਢ ਹੁਕਮ ਉਹ ਟੱਟਾ ਜੀ ਆਵਾਜ਼ਾਂ ਕੱਢੋ ਤੁਸੀਂ ਆਵਾਜ਼ਾਂ ਨਾ ਕੱਢੋ ਮੈਂ ਤੁਹਾਡੀ ਭੈਣ ਦੇ ਫੁੱਦੇ ਚ ਲੁੱਲੇ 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 ਮਾਰਾ ਭੈਣ ਦੀ ਫੁੱਦੀ ਜਾਵਿਆ ਉਹ ਡਾਡੇ ਡੱਟੇ ਦੀ ਭੈਣ ਦੀ ਫੁੱਦੀ ਜਾਵੇ ਦੀ ਮੂਵੀ ਬਣਾਓ ਉਹ ਭੈਣ ਨੂੰ ਲੰਨ ਲੈਣਾ ਥੱਲੇ ਬਹਿ ਕੇ ਫੀਲ ਵੀ ਨਾ ਕਰੇ ਭੈਣ ਨੂੰ ਲੰਨ ਲੈਣਾ ਉਹ ਤੇਰੀ ਮਾਂ ਦੇ ਨਾਲ ਲੱਛ ਦੀਆਂ ਕਾਰੀਆਂ ਹੋ ਰਹੀਆਂ ਨੇ ਭੈਣ ਦੀ ਫੁੱਦੀ ਜਾਵਿਆ ਉਹ ਦੋ ਗਾਲਾਂ ਕੱਢ ਕੇ ਚੁੱਪ ਹੋਣ ਵਾਲੀ ਕੌਮ ਦੇ ਆ ਬਚਿਆ ਉਹ ਭੈਣ ਦੀ ਫੁੱਦੀ ਜਾਵੇ ਜਦੋਂ ਤੂੰ ਪੰਗਾ ਨਹੀਂ ਕਰ ਸਕਦਾ ਤੇ ਭੈਣ ਦਾ ਫੁੱਦਾ ਲਾਜ਼ਮੀ ਪੇਸ਼ ਕਰਨਾ ਹੁੰਦਾ ਕਿਸੇ ਰੰਡੀ ਮਾਂ ਦੇ ਆ ਬਚਿਆ ਹੁਣ ਕਾਲ ਕੱਢ ਕੇ ਨੱਸਦਾ ਕਿਸੇ ਰੰਡੀ ਮਾਂ ਦੇ ਆ ਬਚਿਆ ਉਹ ਪਿਓ ਤੇਰਾ ਕਾਲ ਦੇ ਤੇ ਬਹਿਣ ਵਾਸਤੇ ਰੂਮ ਦੇ ਚੋਂ ਬਾਹਰ ਨਿਕਲ ਆਇਆ ਭੈਣ ਨੂੰ ਲੰਨ ਲੈਣਿਆ ਉਹ ਥੱਲੇ ਕਿੰਗ ਨੂੰ ਕਾਲ ਕਰੋ ਇਹ ਕਹਿੰਦਾ ਵੀ ਹੁਕਮ ਦੀ ਪਾਵਰ ਪੀ ਕਰੋ ਉਹ ਭੈਣ ਦੀ ਫੁੱਦੀ ਜਾਵੇ ਤੁਹਾਡੀ ਔਕਾਤ ਹੈਗੀ ਤੁਸੀਂ ਕਾਲਾਂ ਤੇ ਬਾਓ ਉਹ ਭੈਣ ਨੂੰ ਲੰਨ ਲੈਣਿਆ ਭੈਣਾ ਵੇਚ ਕੇ ਇੱਕ ਆਧਾ ਆਈਫੋਨ ਲੈ ਲੈ ਭੈਣ ਨੂੰ ਲੰਨ ਲੈਣਿਆ ਉਹ ਤੇਰੀ ਭੈਣਾ 5 ਰੁਪਏ ਦੇ ਵਿੱਚ ਲੋਲਡਾ ਦਾ ਚੱਪੇ ਲੈਂਦੀ ਹੈ ਬੈਠਾ ਕੇ ਸਾਨੂੰ ਗਾਲਾਂ